सर नमस्कार। नमस्कार जी। सर क्या नाम है आपका? मैं सतनाम सिंह, सन ऑफ जगीर सिंह, पिंड इब्राहिमवाल, जिला कपूरथला, तहसील भलथ, पंजाब इंडिया का रहने वाला हाँ। सर संत रामपाल जी महाराज जी से नाम दीक्षा लेने से पहले आप क्या भक्ति साधना करते थे? मैं सिखां दे घर होण करके पंजा बाणियां दा पाठ करदा सी बहुत ही लगन दे नाल। जिस तरह मैं सवेरे 3 बजे उठदा सी, उस तो बाद पहले मैं आप इशनान करता सी, उस तो बाद फिर जड़े मैं तख्त ते बैठदा सी उसनू भी इशनान करांदा सी, और उस तो बाद मैं सुच्चे धोते हुए बस्तर पहन के उस दे उपर तख्त ते बैठ के फिर मैं पंजा बाणियां दा पाठ करदा सी, उस तो बाद अरदास करदा सी, दिने मैं सतनाम वाहिगुरू दा जाप करदा सी, शाम नूं रहरास और अरदास करदा सी, सौण लगे फिर कीर्तन 16 अरदास करदा सी। ये मेरा कई सालां दा नितनेम सी जो मैं करदा सी, ते मेरे ख्याल बनिया कि मैं सिख होण दे करके कि साडा गुरु ग्रंथ साहिब जो ने ओ साडे गुरु ने, ते गुरु ग्रंथ साहिब नूं भी पढ़ना चाहिए, ते मैं फिर 4 सेंचियां 4 भाग हुंदे आ वो मैं घर लै के आया, ते मैं सारे गुरु ग्रंथ साहिब महाराज दी बाणी नूं पढ़िया, ते उत्थों मैनूं ये पता लग्या कि कोई साधु संत गुरु बनाना चाहिए है। ते फिर मैं एक गुरु बनाया जो नंगली साहब डेरा है यूपी दे विच, जिन्हां तों श्री आनंदपुर धाम डेरे भी निकले हुए ने, वह नंगली धाम तो ही एक गुरु सन जो बटाले च रह रहे सन, उन्हां दा नाम सी शब्द योगानंद महाराज जी, उन्हां तों मैं नाम प्राप्त किया, तो वह नाम सी सोहंग शब्द, तो उस दे जपन की विधि इस तरह सी कि सो शब्द जड़ा है वह अंदर लैना और हंग शब्द जड़ा वह बाहर निकलना, उहदी इह विधि सी। वह शब्द फिर मैं बहुत ही लगन दे नाल जाप करदा हुंदा सी, उठदे बैठदे सौंदे। फिर मैं एक बार जदों एक पुस्तक पढ़ी कबीर साहब महाराज दी, ते उहदे विच वह पुस्तक दे विच बाणी सी कर नैनों दे दार महल में प्यारा सा, उहदे विच इह दस्या सी कि सतलोक जाण दे शब्द किहड़े ने, ते वह फिर जिहड़े मेरे गुरु जी सन वह महीने विच एक बार मेरे घर आउंदे सन, सत्संग करते सन गुरुद्वारे, तो मेरे घर वो जदों आए तो मैं उन्होंने कहा जी मैं इस तरह कबीर साहब की बाणी पढ़ी है कर नैनों दीदार महल में प्यारा है, तो उहदे विच इह शब्द ने कि सतलोक किस तरह जाया जा सकता, तो ये सतलोक दे शब्द मैं पढ़े है, तो उन्होंने जदों मैं ये क्वेश्चन किए तो उन्होंने अखा थले नूं कर लिया, तो मैनू कुछ नहीं दस्या, तो मैं फिर गुरु होण करके मैं उन्होंने अगों कुछ नहीं बोलिया। फिर वो मेरे घर रात रहे और चले गए, फिर वह महीने बाद आए, तो फिर मैं उन्होंने उही कहा जी मैनू उही रस्ता दसो जो कबीर साहब महाराज ने दसिया हैगा ये सतलोक जाण दा, तो उन्होंने फिर थले नूं ध्यान कर लिया, तो वह फिर मेरे को रात रह के चले गए, और मैं फिर परमात्मा नूं साक्षात करके अरदास कीती, बेनती कीती कि परमात्मा ये रस्ते बारे हुण मैनू तुसी दसो जे तुसी ये दसिया, तो वह फिर परमात्मा ने मैनू इस चीज़ की आवाज़ दिती आत्मा दे विच कि नैट ते इस चीज़ की खोज करो। फिर मैं नैट ते ये चीज़ की खोज करनी शुरू की, तो धार्मिक लिटरेचर तो मैं पहले ही बहुत ज़्यादा पढ़िया होया सी, सत्संग भी मैं बहुत ज़्यादा महापुरखों के सुने हुए सन, तो फिर मैं नैट ते जदों सत्संग सुने बहुत ज़्यादा महापुरखों के, तो एक दिन जदों कृपा हुई तो मैं नैट चालू किया, तो संत रामपाल जी महाराज जड़े सी वह सत्संग कर रहे सन, तो वह ये दस रहे सन कि किहड़े संत किहड़े किहड़े नाम दे रहे ने, राधा स्वामी वाले संत किहड़े नाम दे रहे ने, बापू आसा राम किहड़े नाम दे रहे हैं। सर जब आप सिख धर्म के अनुसार सभी पूजाएं कर रहे थे, तो सर हम आपसे जानना चाहते हैं कि आप संत रामपाल जी महाराज जी की शरण में कैसे आए, और आपकी जो परमात्मा पाने की चाह थी, सतलोक जाने की जो आपकी इच्छा थी, या सतलोक के बारे में जो जानकारी आपको चाहिए थी, वो आपको जानकारी कैसे मिली? हाँ, वो फिर मैं जदों नैट ते संत रामपाल जी महाराज का सत्संग सुनिया, तो मैनू पता लग गया कि मैं वो पहले भी पुस्तक पढ़ी सी कबीर साहब की, और फिर मैं जदों सत्संग सुनिया तो गुरु जी ये दस रहे सन कि राधा स्वामी वाले किहड़ा नाम दे रहे ने,
ਸਿਧਾਸੂ ਜੀ ਕਿਹੜਾ ਨਾਮ ਦੇ ਰਹੇ ਨੇ, ਬਾਪੂ ਆਸਾ ਰਾਮ ਜੀ ਕਿਹੜਾ ਨਾਮ ਦੇ ਰਹੇ ਨੇ। ਹਾਂ, ਉਹ ਸੰਤ ਰਾਮਪਾਲ ਜੀ ਮਹਾਰਾਜ ਸਤਸੰਗ ਕਰ ਰਹੇ ਸਨ ਅਤੇ ਉਹਦੇ 'ਚ ਉਹ ਦੱਸ ਰਹੇ ਸਨ ਕਿ ਇਹ ਜੋ ਨਾਮ ਜਾਪ ਕੀਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਕਬੀਰ ਸਾਹਿਬ ਨੇ, ਔਰ ਵੀ ਬਹੁਤ ਜ਼ਿਆਦਾ ਜੋ ਭਗਤ ਹੋਏ ਆ, ਅਤੇ ਉਹੀ ਨਾਮ ਬਾਰੇ ਮੈਂ ਪੜ੍ਹਿਆ ਸੀ ਕਬੀਰ ਸਾਹਿਬ ਦੀ ਬਾਣੀ ਦੇ ਵਿੱਚੋਂ। ਤਾਂ ਜਦੋਂ ਮੈਂ ਉਹ ਸੁਣਿਆ ਤਾਂ ਮੇਰੇ ਆਤਮਾ ਨੇ ਸਵੀਕਾਰ ਕਰ ਲਿਆ ਕਿ ਇਹੀ ਗੁਰੂ ਜੋ ਹੈ ਸੰਤ ਰਾਮਪਾਲ ਜੀ ਪੂਰਨ ਗੁਰੂ ਨੇ। ਤਾਂ ਫਿਰ ਮੈਂ ਉਹ ਫੋਨ ਨੈੱਟ ਤੋਂ ਲੈ ਕੇ ਅਤੇ ਮੈਂ ਫੋਨ ਕੀਤਾ ਅਤੇ ਮੈਂ ਪੁੱਛਿਆ ਵੀ ਮੈਂ ਇਹ ਨਾਮ ਲੈਣਾ ਚਾਹੁੰਦਾ ਸੰਤ ਰਾਮਪਾਲ ਜੀ ਮਹਾਰਾਜ ਜੀਆਂ ਤੋਂ। ਤਾਂ ਮੈਂ ਫਿਰ ਬਰਵਾਲੇ ਪਹੁੰਚ ਗਿਆ ਸੰਤ ਰਾਮਪਾਲ ਜੀਆਂ ਦੇ ਆਸ਼ਰਮ, ਅਤੇ ਉੱਥੇ ਜਾ ਕੇ ਮੈਂ ਫਿਰ 24/9/2011 ਨੂੰ ਪ੍ਰਥਮ ਨਾਮ ਪ੍ਰਾਪਤ ਕੀਤਾ। ਸਰ, ਆਪਣੇ ਬਤਾਇਆ ਕਿ ਆਪਣੇ ਸੰਤ ਰਾਮਪਾਲ ਜੀ ਮਹਾਰਾਜ ਜੀ ਕੇ ਸਤਸੰਗ ਸੁਣੇ ਔਰ ਆਪਣੇ ਉਨਸੇ ਨਾਮ ਦੀਕਸ਼ਾ ਲੀ ਔਰ ਆਪ ਸਤਲੋਕ ਕੇ ਬਾਰੇ ਮੈਂ ਜਾਣਨਾ ਚਾਹਤੇ ਥੇ ਔਰ ਆਪ ਯੇ ਵੀ ਜਾਣਨਾ ਚਾਹਤੇ ਥੇ ਕਿ ਸਤਲੋਕ ਕੈਸੇ ਜਾਇਆ ਜਾ ਸਕਤਾ ਹੈ, ਤੋ ਕਿਆ ਸੰਤ ਰਾਮਪਾਲ ਜੀ ਮਹਾਰਾਜ ਜੀ ਸੇ ਨਾਮ ਦੀਕਸ਼ਾ ਲੈਣੇ ਕੇ ਬਾਅਦ ਕਿ ਆਪਕੀ ਜੋ ਤਲਾਸ਼ ਥੀ ਵੋ ਪੂਰੀ ਹੋਈ? ਹਾਂ ਬਿਲਕੁਲ, ਮੇਰੀ ਖੋਜ ਜੋ ਸੀ ਪਰਮਾਤਮਾ ਨੂੰ ਮਿਲਣ ਦੀ ਉਹ 100% ਜਿਹੜੀ ਸੀ ਉਹ ਮੇਰੀ ਪੂਰੀ ਹੋ ਗਈ। ਜੋ ਸ਼ਬਦ ਮੈਨੂੰ ਪ੍ਰਾਪਤ ਹੋਏ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਜਾਪ ਕੀਤੇ ਸੀ, ਕਬੀਰ ਸਾਹਿਬ ਨੇ ਵੀ ਉਹਨਾਂ ਬਾਰੇ ਜ਼ਿਕਰ ਕੀਤਾ ਸੀ, ਹੋਰ ਵੀ ਜਿਹੜੇ ਸੁਪਰੀਮ ਭਗਤ ਹੋਏ ਨੇ ਫਸਟ ਕਲਾਸ ਦੇ ਉਹਨਾਂ ਨੇ ਵੀ ਉਹ ਜਾਪ ਕੀਤਾ ਸੀ। ਮੈਨੂੰ ਫਿਰ ਉਹ ਮੰਤਰ ਪ੍ਰਾਪਤ ਹੋਇਆ ਜੋ ਕਿ ਗ੍ਰੰਥਾਂ ਦੇ ਵਿੱਚ ਦੱਸਿਆ ਗਿਆ ਸੀ, ਗ੍ਰੰਥਾਂ ਦੇ ਜੋ ਵਿੱਚ ਪ੍ਰਮਾਣ ਸਨ ਉਹ ਮੈਨੂੰ ਫਿਰ ਮੰਤਰ ਜਿਹੜਾ ਸੀ ਉਹ ਪ੍ਰਾਪਤ ਹੋਇਆ। ਅਤੇ ਉਸ ਤੋਂ ਬਾਅਦ ਫਿਰ ਮੈਂ ਦੂਸਰਾ ਮੰਤਰ ਜਿਹੜਾ ਸੀ ਸਤਨਾਮ ਸ਼ਬਦ ਸੀ ਉਹ ਵੀ ਮੈਨੂੰ ਪ੍ਰਾਪਤ ਹੋਇਆ, ਅਤੇ ਸਤਨਾਮ ਸ਼ਬਦ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਲਾਭ ਹੋਏ। ਜਿਸ ਤਰ੍ਹਾਂ ਮੈਨੂੰ ਮੇਰਾ ਆਪਰੇਸ਼ਨ ਹੋਇਆ ਸੀ, ਘਰ ਦੀ ਦਾ ਵੀ ਆਪਰੇਸ਼ਨ ਹੋਇਆ ਸੀ, ਘਰ ਦੀ ਦੇ ਪਿੱਤੇ ਦੇ ਵਿੱਚ ਪੱਥਰੀ ਸੀ ਔਰ ਅਸੀਂ ਹੋਸਪਿਟਲ ਗਏ ਹੋਏ ਸੀ, ਅਤੇ ਉਹਨਾਂ ਦਾ ਆਪਰੇਸ਼ਨ ਹੋਇਆ ਅਤੇ ਮੈਂ ਹੋਸਪਿਟਲ ਵਿੱਚ ਹੀ ਸੀ ਅਜੇ, ਅਤੇ ਮੇਰੇ ਵੀ ਪੇਟ 'ਚ ਬਹੁਤ ਗੈਸ ਬਣਨ ਲੱਗ ਪਈ, ਅਤੇ ਮੈਂ ਡਾਕਟਰ ਸਾਹਿਬ ਨੂੰ ਮਿਲਿਆ ਅਤੇ ਵੀ ਮੇਰੇ ਗੈਸ ਬਹੁਤ ਬਣ ਰਹੀ ਹੈ ਪੇਟ ਵਿੱਚ। ਉਹਨਾਂ ਨੇ ਮੇਰਾ ਅਲਟਰਾਸਾਊਂਡ ਕੀਤਾ ਅਤੇ ਉਹਨਾਂ ਨੇ ਬੋਲਿਆ ਵੀ ਆਪਦੇ ਪਿੱਤੇ ਦੇ ਵਿੱਚ ਪੱਥਰੀ ਹੈ, ਇਹ ਆਪਰੇਸ਼ਨ ਕਰਾਉਣਾ ਪਏਗਾ। ਅਤੇ ਮੈਨੂੰ ਵੀ ਫਿਰ ਉਹ ਆਪਰੇਸ਼ਨ ਕਰਾਉਣਾ ਪਿਆ, ਪਿਤਾ ਜੋ ਸੀ ਉਹ ਡਾਕਟਰ ਸਾਹਿਬ ਹੋਰਾਂ ਨੇ ਨਿਕਾਲ ਦਿੱਤਾ। ਉਸ ਤੋਂ ਬਾਅਦ ਫਿਰ ਮੈਡੀਸਨ ਮੈਂ ਯੂਜ ਕਰਦਾ ਹੁੰਦਾ ਸੀ, ਜਿੱਦਾਂ ਸਵੇਰੇ ਮੈਂ ਗੈਸ ਦੀ ਗੋਲੀ ਲੈਂਦਾ ਹੁੰਦਾ ਸੀ। ਉਸ ਤੋਂ ਬਾਅਦ ਫਿਰ ਜਦੋਂ ਰੋਟੀ ਮੈਂ ਖਾਂਦਾ ਸੀ ਅਤੇ ਪਾਚਨ ਸ਼ਕਤੀ ਮੇਰੀ ਖਰਾਬ ਹੋ ਗਈ ਸੀ ਅਤੇ ਮੈਂ ਫਿਰ ਦਵਾਈ ਯੂਜ ਕਰਦਾ ਸੀ। ਉਹ ਫਿਰ ਮੈਂ ਇੱਕ ਵਾਰ ਬਰਵਾਲਾ ਆਸ਼ਰਮ ਸੰਤ ਰਾਮਪਾਲ ਜੀਆਂ ਦੇ ਆਸ਼ਰਮ ਗਿਆ ਆ ਸੀ ਅਤੇ ਮੈਂ ਗੁਰੂ ਜੀਆਂ ਨੂੰ ਬੇਨਤੀ ਕੀਤੀ ਸੰਤ ਰਾਮਪਾਲ ਜੀਆਂ ਨੂੰ ਕਿ ਮਹਾਰਾਜ ਜੀ ਮੇਰੇ ਪੇਟ 'ਚ ਗੈਸ ਬਹੁਤ ਬਣਦੀ ਹੈ ਅਤੇ ਕਿਰਪਾ ਕਰੋ ਕਿ ਮੇਰੀ ਇਹ ਜਿਹੜੀ ਦਵਾਈ ਹੈ ਇਹ ਛਡਵਾ ਦਿਓ। ਅਤੇ ਫਿਰ ਪਰਮਾਤਮਾ ਸੰਤ ਰਾਮਪਾਲ ਜੀ ਮਹਾਰਾਜ ਜੀਆਂ ਨੇ ਬੋਲਿਆ ਕਿ ਠੀਕ ਹੈ, ਪਰਮਾਤਮਾ ਕਿਰਪਾ ਕਰ ਦੇਗਾ। ਅਤੇ ਹੁਣ ਮੈਂ ਕੋਈ ਵੀ ਮੈਡੀਸਨ ਜਿਹੜੀ ਹੈ ਉਹ ਯੂਜ ਨਹੀਂ ਕਰ ਰਿਹਾ, ਪਰਮਾਤਮਾ ਦੀ ਬਹੁਤ ਕਿਰਪਾ ਹੈ। ਅਤੇ ਹਾਂਜੀ, ਅਤੇ ਉਸ ਤੋਂ ਬਾਅਦ ਮੈਨੂੰ ਹੋਰ ਵੀ ਬਹੁਤ ਜ਼ਿਆਦਾ ਲਾਭ ਹੋਏ। ਹਾਂ, ਇਹ ਜਦੋਂ ਮੈਂ ਸੰਤ ਰਾਮਪਾਲ ਜੀਆਂ ਤੋਂ ਨਾਮ ਉਪਦੇਸ਼ ਨਹੀਂ ਸੀ ਲਿਆ ਉਦੋਂ ਮੇਰੇ ਇਹ ਜੋੜ ਵਿੱਚ ਨੁਕਸ ਸੀ ਅੰਗੂਠੇ ਦੇ, ਅਤੇ ਜੋੜ ਮੇਰਾ ਦਰਦ ਕਰਦਾ ਰਹਿੰਦਾ ਸੀ। ਮੈਡੀਸਨ ਵੀ ਮੈਂ ਯੂਜ ਕੀਤੀ ਫਿਰ ਵੀ ਕੋਈ ਫਰਕ ਨਹੀਂ ਪਿਆ। ਅਤੇ ਮੈਂ ਸੰਤ ਰਾਮਪਾਲ ਜੀ ਮਹਾਰਾਜ ਦੇ ਆਸ਼ਰਮ ਗਿਆ ਆ ਸੀ ਅਤੇ ਮੈਂ ਸੰਤ ਰਾਮਪਾਲ ਜੀ ਗੁਰੂ ਜੀਆਂ ਨੂੰ ਬੇਨਤੀ ਕੀਤੀ ਕਿ ਗੁਰੂ ਜੀ ਮੇਰਾ ਇਹ ਜੋੜ ਦਰਦ ਕਰ ਰਿਹਾ ਅੰਗੂਠੇ ਦਾ। ਅਤੇ ਉਹਨਾਂ ਨੇ ਹਿੰਦੀ ਵਿੱਚ ਬੋਲਿਆ ਕਿ ਦਿਖਾਓ ਕੌਣ ਸਾ ਅੰਗੂਠਾ ਹੈ ਆਪਕਾ। ਅਤੇ ਮੈਨੇ ਉਹਨਾਂ ਦੇ ਅੱਗੇ ਹੀ ਇਹ ਕਰ ਦਿਆ, ਉਹਨਾਂ ਨੇ ਐਸੇ ਦੋ ਉਂਗਲ ਲਗਾਇਆ, ਉਹ ਦਰਦ ਉਸੇ ਵਕਤ ਠੀਕ ਹੋ ਗਿਆ। ਹੁਣ 6 ਸਾਲ ਹੋ ਗਏ ਨੇ ਇਸ ਦੀ, ਮੈਨੂੰ ਉਹ ਕਦੇ ਵੀ ਦਰਦ ਨਹੀਂ ਹੋਈ। ਫਿਰ ਜਦੋਂ ਮੈਂ ਪਹਿਲੇ ਨਾਮ ਨਹੀਂ ਸੀ ਲਿਆ ਆ ਸੰਤ ਰਾਮਪਾਲ ਜੀ ਮਹਾਰਾਜ ਤੋਂ, ਉਦੋਂ ਮੈਨੂੰ ਸੱਪ ਬਹੁਤ ਦਿਖਾਈ ਦਿੰਦੇ ਹੁੰਦੇ ਸਨ। ਮੈਂ ਕੋਈ ਐਸੀ ਜਗ੍ਹਾ ਨਹੀਂ ਸੀ ਛੱਡੀ ਕਿ ਜਿੱਥੇ ਮੈਂ ਉਸ ਵਾਸਤੇ ਨਾ ਗਿਆ ਹੋਵਾਂ, ਪਰ ਉਹ ਕਿਸੇ ਕੋਲੋਂ ਵੀ ਉਹ ਠੀਕ ਨਹੀਂ ਹੋਇਆ। ਫਿਰ ਮੈਂ ਸੰਤ ਰਾਮਪਾਲ ਜੀਆਂ ਨੂੰ ਬੇਨਤੀ ਕੀਤੀ, ਗੁਰੂ ਜੀ ਮੈਨੂੰ ਇਸ ਤਰ੍ਹਾਂ ਸੱਪ ਬਹੁਤ ਦਿਖਾਈ ਦਿੰਦੇ ਆ। ਉਹਨਾਂ ਨੇ ਕਿਹਾ ਵੀ ਪਰਮਾਤਮਾ ਕਿਰਪਾ ਕਰੇਗਾ। ਉਹ ਮੈਨੂੰ ਹੁਣ ਉਹ ਵੀ ਕਦੇ ਵੀ ਉਹ ਜੋ ਸੱਪ ਦਿਖਾਈ ਦਿੰਦੇ ਸੀ ਉਹ ਕਦੇ ਮੈਨੂੰ ਸੱਪ ਵੀ ਦਿਖਾਈ ਨਹੀਂ ਦਿੱਤੇ। ਫਿਰ ਇੱਕ ਵਾਰ ਮੇਰੇ ਘਰਦਿਆਂ ਨੂੰ ਹਾਰਟ ਦਾ ਨੁਕਸ ਹੋ ਗਿਆ, ਮੈਂ ਉਹਨਾਂ ਨੂੰ ਹੋਸਪਿਟਲ ਲੈ ਕੇ ਗਿਆ ਅਤੇ ਡਾਕਟਰਾਂ ਨੇ ਜਦੋਂ ਚੈੱਕ ਵਗੈਰਾ ਕੀਤਾ ਉਹਨਾਂ ਨੂੰ, ਅਤੇ ਉਹਨਾਂ ਦੇ ਨਾੜੀ ਬਲੌਕ ਸੀ ਅਤੇ ਉਹਨਾਂ ਨੂੰ ਨੁਕਸ ਇਹ ਸੀ ਕਿ ਉਹਨਾਂ ਦਾ ਸਾਹ ਰੁਕਦਾ ਸੀ, ਦਰਦ ਹੁੰਦੀ ਸੀ ਛਾਤੀ ਦੇ ਵਿੱਚ, ਅਤੇ ਮੈਨੂੰ ਪਤਾ ਸੀ ਕਿ ਇਸ ਤਰ੍ਹਾਂ ਇਹਨਾਂ ਨੂੰ ਇਹ ਨੁਕਸ ਹੈ। ਅਤੇ ਮੈਂ ਜਦੋਂ ਹੋਸਪਿਟਲ ਦੇ ਵਿੱਚ ਰਹਿ ਰਿਹਾ ਸੀ, 3 ਦਿਨ ਅਸੀਂ ਉੱਥੇ ਰਹੇ,
ਅਤੇ ਜਦੋਂ 3 ਵਜੇ ਤਾਂ ਮੈਨੂੰ ਜਾਗ ਆ ਗਈ ਸਵੇਰੇ ਤੜਕੇ ਟਾਈਮ ਦੇ 3 ਵਜੇ, ਅਤੇ ਮੈਨੂੰ ਵੀ ਉਹੀ ਨੁਕਸ ਹੋ ਰਿਹਾ ਸੀ ਜੋ ਘਰਦਿਆਂ ਨੂੰ ਸੀ, ਕਿ ਮੈਂ ਜਾਣਦਾ ਸੀ ਕਿ ਘਰਦਿਆਂ ਨੂੰ ਵੀ ਇਹੋ ਕੁਝ ਹੁੰਦਾ ਸੀ। ਫਿਰ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਵੀ ਨਾੜੀ ਜੋ ਹੈ ਉਹ ਬਲੌਕ ਹੋ ਗਈ ਹੈ, ਅਤੇ ਮੈਂ ਉਦੋਂ ਹੀ ਸੰਤ ਰਾਮਪਾਲ ਜੀ ਮਹਾਰਾਜ ਨੂੰ ਹਸਪਤਾਲ ਦੇ ਵਿੱਚ ਹੀ ਦੰਡਵਤ ਕੀਤਾ, ਅਤੇ ਮੈਂ ਬੋਲਿਆ ਗੁਰੂ ਜੀ 2 ਲੱਖ ਰੁਪਇਆ ਤਾਂ ਮੈਂ ਆਪਣੇ ਘਰਦਿਆਂ ਦਾ ਦੇਣਾ ਹੈ, ਅਤੇ ਮੈਨੂੰ ਵੀ ਇਹ ਨੁਕਸ ਹੋ ਗਿਆ ਹੈ, ਅਤੇ ਕਿਰਪਾ ਕਰੋ ਮੈਨੂੰ ਇਹ ਨੁਕਸ ਨਾ ਹੋਵੇ। ਅਤੇ ਉਹ ਨੁਕਸ ਜਿਹੜਾ ਮੇਰਾ ਫਿਰ ਉਸ ਵਕਤ ਠੀਕ ਹੋ ਗਿਆ। ਫਿਰ ਅਸੀਂ ਹੋਸਪਿਟਲ ਤੋਂ ਘਰ ਆ ਗਏ, ਉਹ ਨੁਕਸ ਫਿਰ ਵੀ ਮੈਨੂੰ ਕਈ ਦਿਨ ਹੁੰਦਾ ਰਿਹਾ, ਕਿ ਜਿਸ ਤਰ੍ਹਾਂ ਪਰਮਾਤਮਾ ਮੈਨੂੰ ਉਹ ਦਿਖਾ ਰਿਹਾ ਸੀ ਕਿ ਇਹ ਨੁਕਸ ਸੀ ਤੁਹਾਨੂੰ, ਅਤੇ ਇਹ ਅਸੀਂ ਠੀਕ ਕਰ ਦਿੱਤਾ ਹੈ। ਅਤੇ ਉਹ ਨੁਕਸ ਜਿਹੜਾ ਸੀ ਮੇਰਾ 2 ਲੱਖ ਰੁਪਇਆ ਲੱਗਣਾ ਸੀ, ਉਹ ਪਰਮਾਤਮਾ ਨੇ ਮੈਨੂੰ ਉਸ ਨੁਕਸ ਤੋਂ ਵੀ ਬਚਾ ਲਿਆ। ਉਸ ਤੋਂ ਬਾਅਦ ਫਿਰ ਮੇਰਾ ਬੇਟਾ ਅਮੈਰੀਕਾ ਕੇ ਲਈ ਬਾਹਰ ਜਾਣਾ ਚਾਹੁੰਦਾ ਸੀ, ਉਹ ਅਸੀਂ 2 ਏਜੰਟ ਕੀਤੇ ਕਿ ਜੋ ਕਿ ਬਾਹਰ ਨਾ ਸੀ ਉਹ ਜਾ ਪਾ ਰਿਹਾ। ਫਿਰ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਦੀ ਸ਼ਰਨ ਵਿੱਚ ਚਲੇ ਗਏ ਸੀ, ਅਤੇ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਨੂੰ ਇੱਕ ਦਿਨ ਬੇਨਤੀ ਕੀਤੀ ਆਸ਼ਰਮ ਦੇ ਵਿੱਚ ਕਿ ਮਹਾਰਾਜ ਜੀ ਮੇਰਾ ਬੇਟਾ ਅਮੈਰੀਕਾ ਨਹੀਂ ਜਾ ਪਾ ਰਿਹਾ, ਰਸਤੇ ਵਿੱਚੋਂ ਹੀ ਵਾਪਸ ਆ ਜਾਂਦਾ ਹੈ। ਸੰਤ ਰਾਮਪਾਲ ਜੀ ਮਹਾਰਾਜ ਨੇ ਬੋਲਿਆ ਕਿ ਠੀਕ ਹੈ, ਪਰਮਾਤਮਾ ਕਿਰਪਾ ਕਰੇਗਾ। ਤੋ ਫਿਰ ਇੱਕ ਦਿਨ ਸੰਤ ਰਾਮਪਾਲ ਜੀ ਮਹਾਰਾਜ ਨੇ ਮੈਨੂੰ ਮੇਰੇ ਘਰ 'ਚ ਦਰਸ਼ਨ ਦਿੱਤੇ ਔਰ ਬੋਲਿਆ ਕਿ ਆਪ ਦਾ ਬੇਟਾ 15 ਤਰੀਕ ਨੂੰ ਅਮੈਰੀਕਾ ਕੇ ਲਈ ਚਲਾ ਜਾਏਗਾ। ਤੋ ਠੀਕ 15 ਤਰੀਕ ਨੂੰ ਹੀ ਉਸਦੀ ਫਲੈਟ ਹੋ ਗਈ ਅਤੇ ਉਹ ਅਮੈਰੀਕਾ ਕੇ ਲਈ ਚਲਾ ਗਿਆ। ਅਬ ਅਮੈਰੀਕਾ ਵਿੱਚ ਹੀ ਹੈ, ਬਹੁਤ ਵਧੀਆ ਉਸਦਾ ਕਾਰੋਬਾਰ ਹੈ ਅਤੇ ਅਮੈਰੀਕਾ ਉਹ ਆਪਣਾ ਕੰਮ ਕਰ ਰਿਹਾ ਹੈ। ਸਰ, ਜੈਸਾ ਕਿ ਆਪ ਸਿੱਖ ਧਰਮ ਸੇ ਬਿਲੋਂਗ ਕਰਤੇ ਹੈ ਤੋ ਹਮ ਆਪਸੇ ਜਾਨਣਾ ਚਾਹਤੇ ਹੈ ਕਿ ਜੋ ਗੁਰੂ ਨਾਨਕ ਦੇਵ ਜੀ ਜੋ ਜਾਪ ਕਰਦੇ ਥੇ ਕਿਆ ਵਹੀ ਨਾਮ ਸੰਤ ਰਾਮਪਾਲ ਜੀ ਮਹਾਰਾਜ ਜੀ ਦੇਤੇ ਹੈ? ਹਾਂ ਬਿਲਕੁਲ ਜੀ, ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਾਮ ਜਾਪ ਕੀਤਾ ਉਹੀ ਸੰਤ ਰਾਮਪਾਲ ਜੀ ਮਹਾਰਾਜ ਨੇ ਜੋ ਸਾਨੂੰ ਨਾਮ ਉਪਦੇਸ਼ ਦਿੱਤਾ ਔਰ ਉਹਨਾਂ ਦੇ ਪ੍ਰਮਾਣ ਵੀ ਦਿਖਾਏ, ਜਿਸ ਤਰ੍ਹਾਂ ਬਾਲੇ ਮਰਦਾਨੇ ਦੀ ਜਨਮ ਸਾਖੀ ਦੇ ਵਿੱਚੋਂ ਇੱਕ ਹੋਰ ਗ੍ਰੰਥ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਾਣ ਸਾਂਗਲੀ ਗ੍ਰੰਥ, ਉਹ ਵੀ ਦਿਖਾਇਆ, ਉਹਦੇ ਵਿੱਚੋਂ ਵੀ ਪ੍ਰਮਾਣ ਦਿੱਤੇ। ਅਤੇ ਉਹ ਇਹ ਜੋ ਨਾਮ ਹੈ ਸੰਤ ਰਾਮਪਾਲ ਜੀ ਮਹਾਰਾਜ ਦੇ ਰਹੇ ਇਹ ਪ੍ਰਮਾਣਿਤ ਗਿਆਨ ਹੈ, ਗ੍ਰੰਥਾਂ ਦੇ ਵਿੱਚ ਗਿਆਨ ਹੈ, ਅਤੇ ਜੋ ਸੁਪਰੀਮ ਭਗਤ ਹੋਏ ਹਨ ਉਹਨਾਂ ਨੇ ਇਸ ਨਾਮ ਜਾਪ ਕੀਤਾ, ਇਸ ਨਾਮ ਜਾਪ ਦਾ। ਸਰ, ਆਪ ਭਗਤ ਸਮਾਜ ਕੋ ਕਿਆ ਸੰਦੇਸ਼ ਦੇਣਾ ਚਾਹਤੇ ਹੈ? ਦੇਖੋ ਜੀ, ਮੈਂ ਭਗਤ ਸਮਾਜ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਸੰਤ ਰਾਮਪਾਲ ਜੀ ਮਹਾਰਾਜਿਆਂ ਦਾ ਸਤਸੰਗ ਸੁਣਨ। ਜੋ ਸੰਤ ਰਾਮਪਾਲ ਜੀ ਮਹਾਰਾਜ ਸਤਸੰਗ TV 'ਤੇ ਬਹੁਤ ਜ਼ਿਆਦਾ ਚੈਨਲਾਂ 'ਤੇ ਸੁਣਾ ਰਹੇ ਨੇ ਔਰ ਨਾਲ ਗ੍ਰੰਥਾਂ ਦੇ ਪ੍ਰਮਾਣ ਦੇ ਰਹੇ ਨੇ ਔਰ ਇਹ ਉਹ ਗੁਰੂ ਜੀਆਂ ਦਾ ਸੰਤ ਰਾਮਪਾਲ ਜੀਆਂ ਦਾ ਸਤਸੰਗ ਸੁਣ ਕੇ ਅਤੇ ਉਹ ਨਾਮ ਪ੍ਰਾਪਤ ਕਰਨ ਜੋ ਕਿ 7 ਲੋਕ ਲੈ ਕੇ ਜਾਣ ਵਾਲਾ ਹੈ ਔਰ 84 ਲੱਖ ਜੂਨਾਂ ਵਿੱਚ ਜਦੋਂ ਇਹ ਨਾਮ ਜਾਪ ਕੋਈ ਕਰੇਗਾ ਅਤੇ ਨਹੀਂ ਆਏਗਾ ਅਤੇ ਜੋ ਇਹ ਨਾਮ ਲੈਣਾ ਚਾਹੁੰਦਾ ਹੈ ਉਹ ਜਦੋਂ TV 'ਚ ਸਤਸੰਗ ਚੱਲਦਾ ਤਾਂ ਥੱਲੇ ਇੱਕ ਲਾਈਨ ਚੱਲਦੀ ਹੈ, ਉਹਦੇ ਵਿੱਚ ਫੋਨ ਨੇ ਵੀ ਕਿੱਥੇ ਕਿੱਥੇ ਇਹ ਨਾਮ ਜੋ ਹੈ ਮਿਲਦਾ, ਉਹ ਫੋਨ ਤੋਂ ਤੁਸੀਂ ਪਤਾ ਕਰ ਸਕਦੇ ਹੋ ਕਿ ਸਾਡੇ ਨੇੜੇ ਤੋਂ ਨੇੜੇ ਕਿਹੜਾ ਨਾਮਦਾਨ ਸਥਾਨ ਹੈ ਅਤੇ ਤੁਸੀਂ ਨਾਮ ਲੈ ਕੇ ਅਤੇ ਇਹ 84 ਲੱਖ ਜੂਨੀਆਂ ਤੋਂ ਆਤਮਾ ਨੂੰ ਬਚਾ ਸਕਦੇ ਹੋ। ਸਤਿ ਸਾਹਿਬ ਜੀ ਜੀ ਬਹੁਤ ਬਹੁਤ ਧੰਨਵਾਦ ਆਪਕਾ। ਹਾਂ, ਧੰਨਵਾਦ ਜੀ ਆਪਕਾ ਵੀ।